बिजनेस ऑफ द वीक सीजन 2 योर फेवरेट शो। और इस शो दे विच असी एम्फसाइज करते हैं कि नवा मार्केट दे विच की चल रहा है और केड़ा नवा मार्केट दे विच बिजनेस आया, भावें वह रेस्टोरेंट्स होन, होटल्स होन, लॉ फर्म्स होन, भावें वह रियल इस्टेट ऑफिसज होन या फिर होर वक् वक् बिजनेसिस होन। पर अज टीम पहुंची है जी लिबर्टी एवेन्यू रिचमंड हिल और इत्थे सिंह एंड सिंह लॉ फर्म जिहड़ी है वो थोड़ी सेवा दे विच हाजिर है। और जेकर तुसी हजे तक अपने कोई भी केस लई किसी लॉयर नूं ढूंढ रहे हो तो थोड़ी ही जुबानी बोलन हले हुण लॉयर, थोड़ी ही माँ बोली बोलन वाले लॉयर्स जो कि इत्थों पढ़ाई करके इस अमेरिकन ड्रीम नूं भी पूरा कर रहे हैं। और असी जद कहिंदे कि साड़ी हुण नवी पनीरी नूं लोड़ है, यंगस्टर्स नूं लोड़ है अगे आउण दी, तो वह अज बिजनेस ऑफ द वीक दे विच इत्थे तुहानूं मिसाल मिलेगी। यह दोवें सिंह एंड सिंह जिहड़े लॉ फर्म खुलन जा रही है उन्हां तों। मेरे नाल मौजूद ने हरप्रीत सिंह और मेरे नाल मौजूद ने रमनदीप सिंह, जिन्होंने हरप्रीत ने कॉर्नल यूनिवर्सिटी आईवी लीग तो अपनी अंडर ग्रेजुएशन करके अपना सफ़र लॉ स्कूल यूनिवर्सिटी ऑफ मिनीसोटा दे विच पूरा किया जो कि टॉप 20 लॉ स्कूल दे विच आउंदा है अमेरिका दे विच। उन्होंने 5 साल प्रैक्टिस की कॉरपोरेट लॉ की, रियल इस्टेट की और इमीग्रेशन की। और रमनदीप जिहड़े ने उन्होंने यूनिवर्सिटी ऑफ हार्वर्ड तो अंडर ग्रैड करके पेन स्टेट लॉ तो अपनी डिग्री लैके 7 साल जिहड़ा हैगा एक्स प्रैक्टिस की, जिद 4 साल उन्होंने डिस्ट्रिक्ट अटर्नी ऑफिस दे विच ब्रोंक्स दे विच उन्हां दे नाल काम किया एंड क्रिमिनल कोर्ट जज दे नाल 3 साल एज एन कोर्ट अटर्नी काम किया, जिन्हां दी महारत हासिल है क्रिमिनल लॉ, कॉरपोरेट एंड रियल इस्टेट। यह हैगी है साडी नैक्सट जनरेशन, जिन्हों असी कहने कि नैक्सट जनरेशन अगे आना चाहिए। सो लैट स्टार्ट आर बिजनेस ऑफ द वीक विद हरप्रीत सिंह एंड रमनदीप सिंह, सिंह एंड सिंह लॉ फर्म here in Liberty Avenue. Harpreet, Sasikal, how are you? Sasikal, I would like to say Sasikal, Namaste, Adab to everybody watching. So yes, we are now open on 13402 Liberty Avenue. And the main reason we focused on Richmond Hill to open our first office was the fact that it's the heart of the Punjabi community. Recently, 101 was renamed Punjab Avenue. So the Sikh community, the Punjabi community is centered here, and our goal is to help them in any way possible. Asi Punjabi bhi bolde hain, Hindi bhi bolde hain, Urdu bhi bolde hain. We want to be able to bridge the communication gap that exists right now. Koi log lawyer kol jande hain, unhan nu English di problem hundi hai, addiyan cheeza communication te vich reh jandi hai, oh gap ek create ho janda. ਸਾਡਾ ਮੇਨ ਮਕਸਦ ਕੀ ਹੈ ਕਿ ਆਪਾਂ ਉਹ ਗੈਪ ਨੂੰ ਸਮਾਲ ਕਰਨਾ ਚਾਹੁੰਦੇ ਹਾਂ, ਐਲੀਮੀਨੇਟ ਕਰਨਾ ਚਾਹੁੰਦੇ ਹਾਂ, ਸੋ ਐਵਰੀਬਾਡੀ ਗੈਟਸ ਦ ਰਾਈਟ ਸਰਵਿਸਿਜ਼ ਐਂਡ ਦੇ ਡੋਂਟ ਹੈਵ ਐਨੀ ਇਸ਼ੂਜ਼ ਵਿਦ ਰਿਲੇਟਿੰਗ ਟੂ ਕਮਿਊਨੀਕੇਟਿੰਗ ਵਟ ਆਰ ਦੇਅਰ ਲੀਗਲ ਇਸ਼ੂਜ਼ ਐਂਡ ਵੀ ਵਿਲ ਟ੍ਰਾਈ ਆਰ ਐਬਸੋਲੂਟ ਬੈਸਟ ਟੂ ਐਡਰੈਸ ਦੋਸ। ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦੇਵਾਂ, ਹਰਪ੍ਰੀਤ ਸਿੰਘ ਜੋਹਲ ਜਿਹੜੇ ਨੇ ਉਹ ਸਾਡੇ ਕਮਿਊਨਿਟੀ ਦੇ ਮੰਨੇ ਪਰਮੰਨੇ ਜਿਹੜੇ ਫੇਸ ਨੇ, ਜਸਵਿੰਦਰ ਜੋਹਲ ਆਪਣਾ ਬਾਜ਼ਾਰ ਵਾਲੇ ਉਹਨਾਂ ਦੇ ਸਾਹਿਬਜ਼ਾਦੇ ਹਨ, ਜਿਨ੍ਹਾਂ ਨੇ ਸਿੰਘ ਐਂਡ ਸਿੰਘ ਲਾਅ ਫਰਮ ਦੀ ਸ਼ੁਰੂਆਤ ਆਪਣੇ ਪਾਰਟਨਰ ਰਮਨਦੀਪ ਸਿੰਘ ਦੇ ਨਾਲ ਕੀਤੀ। ਰਮਨ, ਹੋਪ ਯੂ ਡੂਇੰਗ ਗੁੱਡ, ਐਵਰੀਥਿੰਗ ਇਜ਼ ਫਾਈਨ ਵਿਦ ਯੂ। ਫਸਟ ਆਫ ਆਲ ਕੰਗ੍ਰੈਚੁਲੇਸ਼ਨ। ਥੈਂਕ ਯੂ ਜੀ, ਥੈਂਕ ਯੂ। ਤੁਹਾਨੂੰ ਵੀ ਸਤਿ ਸ਼੍ਰੀ ਅਕਾਲ, ਆਪਣੇ ਜਿੰਨੇ ਵੀ ਵਿਊਅਰਸ ਹੈ ਘਰੇ ਸਤਿ ਸ਼੍ਰੀ ਅਕਾਲ, ਹੈਲੋ। ਆਈ ਹੋਪ ਐਵਰੀਵਨ ਇਜ਼ ਡੂਇੰਗ ਵੈਲ ਐਂਡ ਵੀ ਆਰ ਵੈਰੀ ਐਕਸਾਈਟਿਡ ਟੂ ਬੀ starting our firm. It's been a long time dream saadi assi main te Harpreet kafi der to ik dooje na assi gal baat kar rahe si ke agar ho sake te assi apni community de vich law firm start karange jehdi ke apni community nu community de utte focus kare and you know there are a lot of attorneys in the area but we want to do things a little bit differently. We want to work in a professional manner and we want to provide the services to our community that are most needed and we would love to see everyone in our community and if we can help them out in any way we'd be glad to do that. You have seen so many attorneys but in this business of the week you will see the phenomenal attorneys and the well-groomed attorneys I will say and the next generation attorneys for you, for the community, those are going to serve the immigration issues, the criminal issues, the corporate issues. If you are looking for any kind of advice in real estate, Singh and Singh law firm, they are working for you, they are for you here in Liberty Avenue. What are their expertise? Aao oh vi jande hain in this episode, Business of the Week season 2.
ਮਾਵਾਂ ਠੰਡੀਆਂ ਛਾਵਾਂ ਮਾਂ ਦੀਆਂ ਸੀਸਾਂ ਬਿਨਾਂ ਕੋਈ ਵੀ ਕੰਮ ਜਿਹੜਾ ਹੈਗਾ ਉਹ ਅਧੂਰਾ ਹੁੰਦਾ। ਰਮਨਦੀਪ ਸਿੰਘ ਜਿਹੜੇ ਸਿੰਘ ਐਂਡ ਸਿੰਘ ਲਾਅ ਫਰਮ ਦੇ ਵਿੱਚ ਪਾਰਟਨਰ ਨੇ ਹਰਪ੍ਰੀਤ ਦੇ ਨਾਲ, ਉਹਨਾਂ ਦੀ ਮਦਰ ਵੀ ਬਕਾਇਦਾ ਇੱਥੇ ਮੌਜੂਦ ਨੇ, ਜੋ ਕਿ ਉਹਨਾਂ ਨੂੰ ਬਲੈਸਿੰਗਸ ਦੇਣ ਦੇ ਲਈ, ਉਹਨਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਇੱਥੇ ਪਹੁੰਚੇ ਨੇ। ਔਰ ਉਹਨਾਂ ਦੀ ਬੈਟਰ ਹਾਫ ਰਮਨਦੀਪ ਸਿੰਘ ਦੀ ਨਵਜੋਤ ਵੀ ਇੱਥੇ ਨੇ। ਔਰ ਵਾਈਫ ਦੇ ਬਿਨਾਂ ਵੀ ਜਿਹੜਾ ਹੈਗਾ ਉਹ ਜ਼ਿੰਦਗੀ ਦਾ ਕੰਮ ਅੱਧਾ ਰਹਿ ਜਾਂਦਾ, ਕਿਉਂਕਿ ਜਦ ਸਾਡੇ ਨਾਲ ਸਾਡੀ ਬੈਟਰ ਹਾਫ ਹੁੰਦੀ ਹੈ ਤਾਂ ਸਾਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ। ਕੀ ਕਹਿਣਾ ਚਾਹੋਗੇ ਕਿ ਅੱਜ ਤੁਹਾਡੇ ਬੇਟੇ ਨੇ ਤਰੱਕੀ ਕੀਤੀ ਔਰ ਇਸ ਮੁਕਾਮ 'ਤੇ ਪਹੁੰਚੇ ਕਿ ਉਹਨਾਂ ਨੇ ਖੁਦ ਆਪ ਦੀ ਜਿਹੜੀ ਲਾਅ ਫਰਮ ਹੈ ਉਹ ਤਿਆਰ ਕੀਤੀ? ਬਹੁਤ ਵਧੀਆ ਲੱਗਾ ਜੀ, ਬਹੁਤ ਸੋਹਣਾ, ਬੱਚੇ ਨੇ ਬਹੁਤ ਮਿਹਨਤ ਕੀਤੀ ਆ, ਮਹਾਰਾਜ ਉਹਨੂੰ ਖੁਸ਼ੀਆਂ ਭਰਿਆ ਉਹਦਾ ਕੰਮ ਸਫਲ। ਅਤੇ ਤੁਸੀਂ ਵੇਖ ਸਕਦੇ ਹੋ ਕਿ ਥੋੜ੍ਹੇ ਜਿਹੇ ਇਮੋਸ਼ਨਲ ਹੋ ਗਏ ਨੇ, ਪਰ ਜਦ ਕੋਈ ਅਚੀਵ ਕਰਦਾ ਉਹਨਾਂ ਦਾ ਪੁੱਤ ਤਾਂ ਮਾਵਾਂ ਹਮੇਸ਼ਾ ਇਮੋਸ਼ਨਲ ਹੁੰਦੀਆਂ ਹਨ। ਨਵਜੋਤ, ਵਾਟ ਯੂ ਹੈਵ ਟੂ ਸੇ ਫੋਰ ਰਮਨ? ਆਈ ਥਿੰਕ ਹੀ ਵਰਕਡ ਰੀਅਲੀ ਹਾਰਡ ਫੋਰ ਦਿਸ ਐਂਡ ਇਟਸ ਅ ਵੈਲ ਡਿਜ਼ਰਵਡ ਪਲੇਸ ਫੋਰ ਹਿਮ ਐਂਡ ਹੀ ਇਜ਼ ਰੈਡੀ ਟੂ ਹੈਲਪ ਐਨੀਵਨ ਹੂ ਨੀਡਸ ਹਿਸ ਹੈਲਪ, ਸੋ ਵੀ ਆਰ ਹੇਅਰ ਫੋਰ ਯੂ ਗਾਇਜ਼ ਐਂਡ ਹੂਐਵਰ ਨੀਡਸ ਕੈਨ ਕਮ ਬਾਏ ਐਂਡ ਯੂ ਨੋ ਵੀ ਆਰ ਹੇਅਰ। ਬਹੁਤ ਵਧੀਆ ਲੱਗਾ ਜੀ, ਰਮਨ ਨੇ ਬਹੁਤ ਮਿਹਨਤ ਕੀਤੀ ਆ, ਛੋਟਾ ਹੁੰਦਾ ਹੀ ਬਹੁਤ ਚੁਸਤ ਸੀ, ਪੜ੍ਹਨ 'ਚ ਵੀ ਸਹੀ ਸੀ, ਪਰ ਉਹ ਆਪਣੇ ਆਪ ਹੀ ਸਭ ਕੁਛ ਉਹਨੇ ਕੀਤਾ। This is what we always focus about, you know. We always say, you know, we have to take the lead. The next generation has to take the lead. This is a time. This is a time to showcase your business. This is a time to showcase your family. This is a time about your future, your business. So, ਜਿਹੜੀ ਮਿਹਨਤ ਹੁੰਦੀ ਹੈ ਉਹ ਸਾਡੀ ਫੈਮਿਲੀ ਜਿਹੜੀ ਹੈਗੀ ਹੈ ਜਦ ਸਾਨੂੰ ਉਹ ਮੋਟੀਵੇਸ਼ਨ ਦਿੰਦੀ ਹੈ, ਔਰ ਜਦ ਸਾਨੂੰ ਕੰਮ ਕਰਨ ਦਾ ਇੱਕ ਮੌਕਾ ਮਿਲਦਾ ਤਾਂ ਅਸੀਂ ਜ਼ਰੂਰ ਆਪਣੀ ਫੈਮਿਲੀ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੇ ਬਿਜ਼ਨਸ ਨੂੰ ਖੜ੍ਹਾ ਕਰਦੇ ਹਾਂ। ਅਤੇ ਅੱਜ ਉਹੀ ਸੋਚ ਲੈ ਕੇ ਹਰਪ੍ਰੀਤ ਸਿੰਘ ਜਿਹੜੇ ਨੇ ਆਪਣੀ ਲਾਅ ਫਰਮ ਨੂੰ ਇਸਟੈਬਲਿਸ਼ ਕਰਨਾ ਚਾਹੁੰਦੇ ਹੈ। ਸਿਆਸੀ ਗੜ੍ਹ ਰਿਚਮੰਡ ਹਿੱਲ ਨੂੰ ਮੰਨਿਆ ਜਾਂਦਾ, ਲੇਕਿਨ ਕੋਈ ਵੀ ਕੰਮ ਜਿਹੜਾ ਹੈਗਾ ਉਹ ਫੈਮਿਲੀ ਦੀ ਸਪੋਰਟ ਤੋਂ ਬਿਨਾਂ ਪੂਰਾ ਨਹੀਂ ਹੁੰਦਾ। ਇੱਥੇ ਅਸੀਂ ਹਰਪ੍ਰੀਤ ਸਿੰਘ ਹੋਰਾਂ ਦੇ ਫਾਦਰ ਸਾਹਿਬ ਜਸਵਿੰਦਰ ਜੌਹਰ ਹੋਰਾਂ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਹਾਂ ਕਿ ਕਿੰਨਾ ਕੁ ਮਾਣ ਮਹਿਸੂਸ ਕਰਦੇ ਹਾਂ ਕਿ ਜਦ ਨੈਕਸਟ ਜਨਰੇਸ਼ਨ ਪੜ੍ਹ ਲਿਖ ਕੇ ਇਸ ਮੁਕਾਮ 'ਤੇ ਪਹੁੰਚਦੀ ਹੈ ਔਰ ਜਦ ਉਹਨਾਂ ਨੂੰ ਲੱਗਦਾ ਕਿ ਇਹ ਜਿਹੜੀਆਂ ਡਿਗਰੀਆਂ ਹਨ ਜਦ ਉਹ ਵਾਲਸ ਦੇ ਉੱਤੇ ਲੱਗੀਆਂ ਵੇਖਦੇ ਹਨ, ਤੁਸੀਂ ਵੀ ਆਪਣੇ ਡਾਟਰ ਦੀ, ਤੁਸੀਂ ਵੀ ਆਪਣੇ ਸੰਸ ਦੀ ਜਦ ਡਿਗਰੀ ਵਾਲ ਦੇ ਉੱਤੇ ਲੱਗਦੇ ਹੋਏ ਵੇਖਦੇ ਹੋਵੋਗੇ, ਉਹ ਪ੍ਰਾਊਡ ਮੂਮੈਂਟ ਜਿਹੜੀ ਹੈ ਮੈਂ ਮਹਿਸੂਸ ਕਰ ਸਕਦਾ ਕਿਸ ਤਰੀਕੇ ਨਾਲ ਤੁਹਾਨੂੰ ਫੀਲ ਹੁੰਦਾ ਹੋਏਗਾ। ਜਸਵਿੰਦਰ ਜੌਹਲ ਜੀ ਅੱਜ ਕਿਸ ਤਰੀਕੇ ਨਾਲ ਫੀਲ ਕਰ ਰਹੇ ਨੇ? ਲੈਟ ਮੀ ਆਸਕ ਹਿਮ। ਵੀਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਮੇਰੇ ਵੱਲੋਂ ਜਸ ਪੰਜਾਬੀ ਦੇ ਸਾਰੇ ਵੀਵਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਅੱਜ ਹਰਪ੍ਰੀਤ ਸਿੰਘ ਅਤੇ ਰਮਨ ਕੁਮਾਰ ਆਪਣੇ ਲੋਬਸ ਦੀ ਲਾਂਚਿੰਗ ਕਰ ਰਹੇ ਆ, ਸਾਰੀ ਕਮਿਊਨਿਟੀ ਇਹਨਾਂ ਨੂੰ ਭਰਮਾਂ ਘਾਰਾ ਦੇਵੇਗੀ। ਔਰ ਸਾਡੇ ਵੱਲੋਂ ਤਾਂ ਅਸੀਂ ਤਾਂ ਪੇਰੈਂਟਸ ਹਾਂ, ਸਾਡੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਆਸ਼ੀਰਵਾਦ। ਤੁਹਾਡੇ ਜਿਸ ਵੇਲੇ ਪਹਿਲਾਂ ਹਰਪ੍ਰੀਤ ਕੋਰਨਲ ਯੂਨੀਵਰਸਿਟੀ ਗਿਆ ਅਤੇ ਅਸੀਂ ਆਪਣੀ ਕੰਟਰੀ ਤੋਂ ਇੱਥੇ ਆਏ ਹਾਂ, ਸਾਨੂੰ ਇਹਨਾਂ ਯੂਨੀਵਰਸਿਟੀਆਂ ਬਾਰੇ ਕੋਈ ਨੌਲੇਜ ਨਹੀਂ ਸੀ ਹੁੰਦੀ, ਤਾਂ ਇਹ ਕੋਰਨਲ ਮਿਲਿਆ ਇਹਨੂੰ ਤਾਂ ਅਸੀਂ ਕਿਹਾ ਵੀ ਇਹਦੇ 'ਚ ਖੁਸ਼ੀ ਦੀ ਕੀ ਗੱਲ ਹੈ, ਯੂਨੀਵਰਸਿਟੀ ਤਾਂ ਕੋਈ ਵੀ ਤੁਹਾਨੂੰ ਮਿਲ ਹੀ ਜਾਣੀ ਸੀ, ਪਰ ਬਾਅਦ ਦੇ ਵਿੱਚ ਪਤਾ ਲੱਗਾ ਕਿ ਇਹਨਾਂ ਯੂਨੀਵਰਸਿਟੀਆਂ ਵਿੱਚ ਐਂਟਰੀ ਕਰਨ ਲਈ ਕਾਫੀ ਤੁਹਾਨੂੰ ਮਿਹਨਤ ਕਰਨੀ ਪੈਂਦੀ ਆ। ਇਹ ਨਹੀਂ, ਹੋਰ ਵੀ ਬੱਚੇ ਬਹੁਤ ਇਹਨਾਂ ਤੋਂ ਵੀ ਲਾਇਕ ਆ, ਪਰ ਵੀ ਫੀਲ ਪ੍ਰਾਊਡ ਟੂ ਡਿਫਰੈਂਟ। ਹਮੇਸ਼ਾ ਪੇਰੈਂਟਸ ਤੋਂ ਜਦ ਅਸੀਂ ਬਚਪਨ ਦੇ ਵਿੱਚ ਹੁੰਦੇ ਹਾਂ ਤਾਂ ਡਾਂਟ ਪੈਂਦੀ ਹੈ ਕਿ ਪੜ੍ਹ ਲਓ ਪੜ੍ਹ ਲਓ ਪੜ੍ਹ ਲਓ, ਐਵੇਂ ਜਿਹਾ ਕੋਈ ਤੁਹਾਨੂੰ ਮੂਮੈਂਟ ਯਾਦ ਆਉਂਦੀ ਆਪਣੇ ਡੈਡ ਦੇ ਨਾਲ? ਉਹਨਾਂ ਨੇ ਕਦੇ ਪ੍ਰੈਸ਼ਰ ਨਹੀਂ ਕੀਤਾ ਪੜ੍ਹਨ ਨੂੰ, ਉਹ ਥੋੜ੍ਹਾ ਪੈਸ਼ਨ ਵੀ ਹੁੰਦਾ ਕਿ ਉਹਨਾਂ ਨੂੰ ਪ੍ਰਾਊਡ ਕਰਨਾ। ਮੈਨੂੰ ਪਤਾ ਸੀ ਉਹਨਾਂ ਨੇ ਸਟਰਗਲ ਕਿੰਨੀ ਕੀਤੀ ਆ, 1985 ਚ ਆਏ ਸੀਗੇ, ਹੀ ਵਾਜ਼ ਮੇਕਿੰਗ $300 ਅ ਵੀਕ, ਯੂ ਨੋ, ਵਰਕਿੰਗ 7 ਡੇਜ਼ ਅ ਵੀਕ, ਤੋ ਪਤਾ ਹੁੰਦਾ ਕਿ ਯੂ ਨੋ ਨੈਕਸਟ ਜਨਰੇਸ਼ਨ 'ਤੇ ਉਹਨਾਂ ਨੂੰ ਥੋੜ੍ਹਾ ਹੁੰਦਾ ਐਕਸਪੈਕਟੇਸ਼ਨ ਹੁੰਦੇ ਆ ਕਿ ਸਾਨੂੰ ਬੈਟਰ ਪੁਜੀਸ਼ਨ 'ਚ ਲਿਆਉਣ। ਤੋ ਕਦੇ ਵੀ ਪ੍ਰੈਸ਼ਰ ਨਹੀਂ ਸੀ, ਪਰ ਸੈਲਫ ਮੋਟੀਵੇਸ਼ਨ ਸੀ ਕਿ ਆਪਾਂ ਵੀ ਕੁਛ ਕਰੀਏ, ਗਰੋ ਕਰੀਏ, ਉਹਨਾਂ ਦਾ ਨਾਂ ਰੋਸ਼ਨ ਕਰੀਏ, ਯੂ ਨੋ, ਆਲਵੇਜ਼ ਦੇਰ ਵਾਜ਼ ਆਲਵੇਜ਼ ਦੈਟ ਫੈਕਟਰ ਦੈਟ ਵਾਜ਼ ਇਨ ਦ ਬੈਕ ਆਫ ਮਾਈ ਮਾਈਂਡ। ਜਦੋਂ ਜੀ ਆਲਵੇਜ਼ ਬਿਜ਼ਨਸ ਆਫ ਦ ਵੀਕ ਦੇ ਵਿੱਚ ਅਸੀਂ ਬੱਚੇ ਨੂੰ ਵੀ ਮੋਟੀਵੇਟ ਕਰਦੇ ਹਾਂ, ਅਤੇ ਅੱਜ ਤੁਸੀਂ ਇੰਨੀ ਸਕਸੈਸ ਖੁਦ ਹਾਸਿਲ ਕੀਤੀ ਔਰ ਅੱਜ ਤੁਹਾਡੀ ਨੈਕਸਟ ਜਨਰੇਸ਼ਨ ਜਿਹੜੀ ਹੈ ਉਹ ਇੰਨੀ ਵੱਡੀ ਯੂਨੀਵਰਸਿਟੀਆਂ ਤੋਂ ਪਾਸ ਆਊਟ ਹੋ ਕੇ ਮਹਾਰਤ ਹਾਸਿਲ ਕਰਕੇ ਇਸ ਲੈਵਲ 'ਤੇ ਪਹੁੰਚੀਆਂ ਹਨ, ਕਿਵੇਂ ਮਹਿਸੂਸ ਕਰ ਰਹੇ ਹੋ? ਉਹ ਮੈਂ ਤੁਹਾਡੀ ਅੰਦਰ ਦੀ ਫੀਲਿੰਗ ਜ਼ਰੂਰ ਜਾਣਨਾ ਚਾਹਾਂਗਾ, ਜਿਹੜੇ ਪੇਰੈਂਟਸ ਨੇ ਉਹ ਵੀ ਮੋਟੀਵੇਟ ਹੋ ਸਕਣ। ਦੇਖੋ, ਪੇਰੈਂਟਸ, ਹਰ ਇੱਕ ਪੇਰੈਂਟਸ ਨੂੰ ਆਪਣੀ ਔਲਾਦ 'ਤੇ ਜ਼ਰੂਰ ਪ੍ਰਾਊਡ ਹੋਣਾ ਚਾਹੀਦਾ। ਜੇ ਤੁਹਾਡੇ ਜਨਰੇਸ਼ਨ ਅਗਲੀ ਆਉਣ ਵਾਲੀ ਅੱਛੀ ਆ ਤਾਂ ਹੀ ਤੁਹਾਡਾ ਭਵਿੱਖ ਸੇਫ ਆ, ਨਹੀਂ ਤਾਂ ਤੁਸੀਂ ਪੈਸਾ ਜੋ ਵੀ ਕੁਛ ਕਮਾਇਆ ਮੇਰੇ ਖਿਆਲ ਦੇ ਵਿੱਚ ਤਾਂ ਤੁਹਾਡਾ ਵੇਸਟ ਹੀ ਆ। ਤੋ ਇਹ ਤਾਂ ਪਰਮਾਤਮਾ ਦੀ ਦੇਣ ਆ। ਮੈਨੂੰ ਬੜਾ ਫੀਲ ਪ੍ਰਾਊਡ ਕਰਦਾ ਕਿ ਮੇਰੇ ਦੋਨੇ ਬੱਚੇ, ਪਹਿਲੀ ਗੱਲ ਤਾਂ ਦੋਨੇ ਬੱਚੇ ਪਿਓਰ ਪੰਜਾਬੀ ਬੋਲ ਲੈਂਦੇ ਆ, ਇਹ ਵੱਡੀ ਦੇਣ ਆ। ਕਿਉਂਕਿ ਆਮ ਮੈਂ ਦੇਖਿਆ ਕਿ ਬਹੁਤ ਸਾਰੇ ਬੱਚੇ ਜਿਹੜੇ ਪੰਜਾਬੀ ਬੋਲਣ ਨੂੰ ਤਰਜੀਹ ਦੇ ਨਹੀਂ ਰਹੇ।
इस करके इतने लॉ ऑफिस भी खोल रहे पंजाबी, चलो इंग्लिश तो इन्होंने लॉयर आते इन्होंने आनी ही आनी सी, पंजाबी पूरी प्योर बोल लेंगे आ। दोने मेरे बच्चे बड़े लायक आ और मैं माण महसूस करता इन्होंने चीज़ों पर, परमात्मा सब न इस तरह की औलाद दे। बिल्कुल कम्यूनिटी लिए कि सेवावान इतने हैं हरप्रीत? इतने आप हर तरह की लॉ द करूँगे, पर अपना स्पैशलिटी होनी है कॉरपोरेट लॉ, रियल एस्टेट, इमीग्रेशन, क्रिमिनल लॉ। तो कोई भी यह इशू हो 100% कमिटमेंट दोगे। जिदा मैं कह रहा है कि कम्यूनिकेशन कैप नहीं होगा, क्योंकि आप दोनों पार्टनर प्योर पंजाबी हिंदी तो उर्दू बोल लें, तो वह जोड़ा हैजीटेशन हों अपनी कम्यूनिटी के लॉयर को जाना, उन्होंने समझ भी आऊगी नहीं आऊगी, वो बेसिकली एलिमिनेट हो जाना, वो आप जरूरत पूरी कर देनी, क्योंकि आप खुद पंजाबी हिंदी तो उर्दू बोल। बिल्कुल, तो टी वी स्क्रीन पर नंबर चल रहा है जी, तुम सिंह एंड सिंह लॉ फर्म के नाल कॉन्टैक्ट कर सकते हो फॉर फ्री परसनल कंसल्टेशन। यू कैन टॉक टू हरप्रीत सिंह इफ यू नीड एनी काइंड ऑफ इमीग्रेशन सर्विसिज, तुहानू क्रिमिनल या फिर तुहानू रियल एस्टेट घर की क्लोजिंग कुछ भी करनी है, इज यू गाय नंबर हैगा टी वी स्क्रीन के उत्ते, करके कॉल इन्हों फ्री परसनल कंसल्टेशन कर लो। और हरप्रीत सिंह और रमनदीप सिंह सिंह एंड सिंह लॉ फर्म और की सर्विसिज देंदे हैं, जेडे इन्हों के हुण क्लाइंट्स ने या फिर आने वाले क्लाइंट्स होणगे वो की कुछ कहना चाहते हैं उन्होंने तो भी जानांगे। फिलहाल रुक रहे हैं एक ब्रेक लई, ब्रेक तो बाद बिजनेस ऑफ द वीक विद सिंह एंड सिंह लॉ फर्म इस तरीके नाल रहेगा जारी आफ्टर दिस शॉर्ट ब्रेक। सिंह एंड सिंह लॉ फर्म नू सपोर्ट करने के लिए इतने तमाम कम्यूनिटी लीडर्स भी पहुँच रहे हैं। रविदास सिख टैंपल की गल करिए तो उन्होंने प्रेजिडेंट अशोक माही बकायदा इतने पहुँचे ने, और न्यूयॉर्क सिटी दिया डिस्ट्रिक 23 दिया चोणों के विच कैंडीडेट डेमोक्रेट पार्टी के संजीव जिंदल वो भी इतने पहुँचे ने। संजीव, व्हाट यू हैव टू से फॉर सिंह एंड सिंह लॉ फर्म? सिंह एंड सिंह लॉ फर्म, वी फील प्राउड मोमेंट, दिस इज़ द प्राउड मोमेंट फॉर आवर कम्युनिटी। इवन दो द फैमिली इज़ इन द ग्रॉसरी बिजनेस एंड दे आर वेरी सक्सेसफुल फ्रॉम लास्ट फ्यू डिकेड्स, नॉट फ्यू ईयर्स, इट्स फ्यू डिकेड्स, एंड स्टिल व्हेन आवर कम्युनिटीज किड्स गेट एम्पावर्ड एंड ट्राई टू ओपन समथिंग लाइक दिस काइंड ऑफ ए फैसिलिटीज फॉर पीपल्स सर्विसेज, सो इट्स ए प्राउड मोमेंट फॉर ऑल आवर कम्युनिटी एंड इट इज़ ब्लेसिंग्स फॉर अस टू। So, you know, with this one, congratulations to Sing and Sing team and may God bless them. Thank you. ਮਾਈ ਸਾਹਿਬ ਕੀ ਕਹਿਣਾ ਚਾਹੋਗੇ ਔਰ ਕਿੰਨੀ ਕੁ ਲੋੜ ਹੈਗੀ ਹੈ ਰਿਚਮੰਡ ਹਿੱਲ ਜਿਹੜਾ ਸਿਆਸੀ ਗਨ ਬਣਿਆ ਜਾਂਦਾ ਔਰ ਇੱਥੇ ਅੱਜ ਹੀ ਜਿਹੜੀ ਲੋਅ ਫਰਮ ਖੁੱਲ੍ਹਣ ਜਾ ਰਹੀਆਂ ਹਨ? ਇਹ ਇਸ ਵੇਲੇ ਪੰਜਾਬੀਆਂ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਆਪਣੇ ਸਾਡੇ ਪੰਜਾਬੀ ਬੱਚੇ ਇੰਨਾ ਪੜ੍ਹ ਲਿਖ ਕੇ ਕੋਈ ਵਕੀਲ ਬਣ ਰਿਹਾ, ਡਾਕਟਰ ਬਣ ਰਿਹਾ ਹੈ। ਇਹ ਤਾਂ ਆਸ ਕਰਦੇ ਕਿ ਗਾਹਾਂ ਤੋਂ ਗਾਹਾਂ ਬੱਚੇ ਅਤੇ ਜਿੱਦਾਂ ਜਿੰਦਲ ਹੁਣੀ ਪੋਲੀਟਿਕਸ ਵਿੱਚ ਆ ਰਹੇ ਆ, ਗਾਹਾਂ ਪੋਲੀਟਿਕਸ ਵਿੱਚ ਆ ਕੇ ਪੰਜਾਬੀਆਂ ਦਾ, ਪੰਜਾਬ ਦਾ ਮਾਣ ਵਧਾਉਣਗੇ, ਪੰਜਾਬੀ ਕਮਿਊਨਿਟੀ ਲਈ, ਇੰਡੀਅਨ ਕਮਿਊਨਿਟੀ ਲਈ ਕੰਮ ਕਰਨਗੇ। ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਜੋ ਸਿੰਘ ਸਿੰਘ ਫੋਰਮ ਖੁੱਲ੍ਹੀ ਹੈ। ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਅਤੇ ਬਾਕੀ ਜੋਲ ਸਾਹਿਬ ਹੁਣੀ ਪਹਿਲਾਂ ਹੀ ਬਿਜ਼ਨਸ ਤੋਂ ਕਾਫੀ ਟਾਈਮ ਤੋਂ ਬਹੁਤ ਹੀ ਵਧੀਆ ਬਿਜ਼ਨਸਮੈਨ ਕਮਿਊਨਿਟੀ ਵਿੱਚ ਵਿਚਰ ਰਹੇ ਆ, ਉਹ ਵੀ ਇਸ ਲਈ ਵਧਾਈ ਦੇ ਪਾਤਰ ਹਨ। ਸੋ ਹੁਣ ਮੇਰੇ ਨਾਲ ਮੌਜੂਦ ਨੇ ਅਟਰਨੀ ਪੋਪਿਟ, ਜੋ ਕਿ ਖੁਦ ਆਪ ਵੀ ਪ੍ਰੈਕਟਿਸ ਕਰਦੇ ਨੇ ਇੱਥੇ ਨਿਊਯਾਰਕ ਦੇ ਵਿੱਚ, ਔਰ ਕਈ ਸਾਰੇ ਲੋ ਫਰਮ ਇਹਨਾਂ ਦੀ ਵੀ ਹੈਗੀਆਂ, ਦਫ਼ਤਰ ਇਹਨਾਂ ਦੇ ਵੀ ਹੈਗੇ ਆ, ਉਹ ਵੀ ਸਪੋਰਟ ਕਰਨ ਆਏ ਨੇ ਸਿੰਘ ਐਂਡ ਸਿੰਘ ਲੋ ਫਰਮ ਨੂੰ। ਮਿਸਟਰ ਪੋਪਿਟ, ਕੀ ਕਹਿਣਾ ਚਾਹੋਗੇ? ਵਟ ਯੂ ਹੈਵ ਟੂ ਸੇ ਫੋਰ ਸਿੰਘ ਐਂਡ ਸਿੰਘ ਲੋ ਫਰਮ? ਯੈਸ, ਫੋਰ ਸਿੰਘ ਐਂਡ ਸਿੰਘ ਲੋ ਫਰਮ, ਫਸਟ ਆਫ ਆਲ ਆਈ ਵਾਂਟ ਟੂ ਕੰਗ੍ਰੈਚੁਲੇਟ ਦੈਮ ਐਂਡ ਵਿਸ਼ ਦੈਮ ਨਥਿੰਗ ਬਟ ਸਕਸੈਸ। ਆਮ ਐਕਚੁਅਲੀ ਆਫ ਕਾਉਂਸਲ ਟੂ ਦਾ ਫਰਮ ਆਲਸੋ, ਆਈ ਹੈਵ ਓਵਰ ਅ ਡੈਕੇਡ ਆਫ ਐਕਸਪੀਰੀਅੰਸ ਇਨ ਲਿਟੀਗੇਸ਼ਨ ਐਂਡ ਇਨ ਕੋਰਟ। You know, I've explained to them that when you open your own law firm and you're a lawyer and you deal with clients every day, you really become their voice, which is very important. I, without hesitation, believe that they're more than capable and knowledgeable of doing the right thing by their clients and being their voice. And I wish them nothing but success and congratulate them on their new venture. Main bahut badhai denni hai Sing and Sing law firm nu, jinna ne saadi community de vich eh uprala kita. ਅਤੇ ਸਾਡੇ ਕਮਿਊਨਿਟੀ ਨੂੰ ਬਹੁਤ ਲੋੜ ਸੀਗੀ ਕ੍ਰਿਮੀਨਲ ਅਟਰਨੀਜ਼ ਦੀ, ਕਿਉਂਕਿ ਇੱਥੇ ਸਾਡੀ ਕਮਿਊਨਿਟੀ ਜਿਹੜੀ ਹੈਗੀ ਆ ਉਹ ਮਨਹਟਨ ਦੇ ਜਿਹੜੇ ਅਟਰਨੀਜ਼ ਹੈਗੇ ਆ ਉਹਨਾਂ ਕੋਲ ਨਹੀਂ ਜਾ ਸਕਦੀ, ਕਈ ਵਾਰ ਲੈਂਗੁਏਜ ਬੈਰੀਅਰ ਹੁੰਦਾ ਆ। ਸੋ ਮੈਂ ਬਹੁਤ ਵਧਾਈ ਦਿੰਦੀ ਹਾਂ ਅਗੇਨ ਸਿੰਘ ਐਂਡ ਸਿੰਘ ਫਰਮ ਨੂੰ ਕਿ ਉਹ ਇੱਥੇ ਆਏ, ਅਤੇ ਸਾਰੀ ਕਮਿਊਨਿਟੀ ਜਿਹੜੀ ਆ ਉਹਨਾਂ ਨੂੰ ਇਹ ਅਵੇਅਰਨੈਸ ਹੈਗੀ ਹੈ, ਬੇਨਤੀ ਹੈਗੀ ਆ ਕਿ ਤੁਸੀਂ ਸਿੰਘ ਐਂਡ ਸਿੰਘ ਲੋ ਫਰਮ ਦੇ ਕੋਲ ਆਓ ਅਤੇ ਜਿਹੜੀ ਵੀ ਤੁਹਾਡੀ ਪ੍ਰੋਬਲਮ ਆ ਉਹਨੂੰ ਸੋਲਵ ਕਰਾਓ। ਦੀਪਕ ਭਾਰਦਵਾਜ ਜੀ, ਕੀ ਕਹਿਣਾ ਚਾਹਣਗੇ ਅੱਜ ਸਿੰਘ ਐਂਡ ਸਿੰਘ ਲੋ ਫਰਮ ਦੀ, ਕਿਉਂ ਲੋੜ ਸੀਗੀ ਇੱਥੇ, ਜ਼ਰੂਰ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ। ਹਰਕੇਸ਼ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਸਾਡੇ ਬੇਟੇ ਦੀ ਆਫਿਸ ਸ਼ੁਰੂ ਹੋ ਰਿਹਾ। ਐਕਚੁਅਲੀ
ਇਹ ਸਾਡਾ ਬੇਟਾ, ਮੈਂ ਤਾਂ ਇਹਨੂੰ ਬਚਪਨ ਤੋਂ ਹੀ ਦੇਖਿਆ। ਤੁਸੀਂ ਯਕੀਨ ਕਰਿਓ, ਸਾਨੂੰ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਇਹ ਵੱਡੇ ਹੋ ਗਏ। ਅਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਅਸੀਂ ਸਾਰੇ ਅੱਜ ਇਸ ਕਾਬਲ ਹੋ ਗਿਆ ਕਿ ਇਹ ਆਪਣਾ ਖੁਦ ਆਫਿਸ ਆਪਣਾ ਪੈਰਾਂ 'ਤੇ ਖੜ ਗਏ ਬੱਚੇ ਆਪਣੇ। ਜੋਹਲ ਜੀ, ਹਮੇਸ਼ਾ ਮੈਂ ਅਕਸਰ ਬਿਜ਼ਨਸ, ਕਿਉਂਕਿ ਇਹ ਸ਼ੋਅ ਹੈਗਾ ਬਿਜ਼ਨਸ ਆਫ ਦਾ ਵੀਕ, ਮੈਂ ਮਿਸਾਲ ਦੇ ਰਿਹਾ ਤੁਹਾਡੇ ਦੋਵਾਂ ਦੀ, ਅਤੇ ਕਿਵੇਂ ਦਾ ਫੀਲ ਕਰਦੇ ਹੋ ਕਿ ਅੱਜ ਜਿਹੜੀ ਜਨਰੇਸ਼ਨ ਉਸ ਲੈਵਲ 'ਤੇ ਪਹੁੰਚ ਗਈ, ਤੁਸੀਂ ਅਕਸਰ ਕਹਿੰਦੇ ਹੁੰਦੇ ਹੋ? ਦੇਖੋ ਜੀ, ਪਹਿਲਾਂ ਤਾਂ ਜਦ ਕਿਤੇ ਵੀ ਅਸੀਂ ਜਾਈਦਾ, ਕੋਈ ਵੀ ਸਾਡੀ ਇੰਟਰਵਿਊ ਹੁੰਦੀ ਆ, ਸੋਰੀ ਮੈਂ ਕਹਿਣਾ ਚਾਹੁੰਦਾ ਕਿ ਜਦ ਪਾਰਟਨਰਸ਼ਿਪ ਯੂਜ਼ ਕਰਦੇ ਆ ਨਾ, ਉਹ ਸਾਡੇ ਲਈ ਬਹੁਤ ਸਾਨੂੰ ਛੋਟਾ ਲੱਗਦਾ, ਕਿਉਂਕਿ ਅਸੀਂ 35 ਸਾਲ ਦੇ ਕੈਰੀਅਰ ਦੇ ਵਿੱਚ ਅਗਰ ਅਸੀਂ ਪਾਰਟਨਰਸ਼ਿਪ ਕਰਦੇ, ਕੋਈ ਨਾ ਕੋਈ ਪੈਸੇ ਨੂੰ ਲੈ ਕੇ ਇਸ਼ੂ ਆਉਂਦਾ ਹੁੰਦਾ। ਅੱਜ ਤਾਈਂ ਸਾਨੂੰ ਪੈਸੇ ਨੂੰ ਲੈ ਕੇ ਦੋਹਾਂ ਦੇ ਵਿੱਚ ਕਦੇ ਕੋਈ ਇਸ਼ੂ ਨੂੰ ਆਇਆ। ਪਰਮਾਤਮਾ ਕਰੇ ਗਾਂਹ ਲਈ ਵੀ ਸਾਡੇ ਸਾਲ ਬੱਚਿਆਂ ਦਾ ਅੱਗੇ ਤੋਂ ਆਉਣ ਵਾਲੇ ਭਵਿੱਖ ਦੇ ਵਿੱਚ ਪਤਾ ਨਹੀਂ, ਪਰ ਸਾਡੇ ਸਾਲ ਇਸੇ ਤਰ੍ਹਾਂ ਲੰਘ ਜਾਣ, ਅਸੀਂ ਕਦੇ ਵੀ ਪਾਰਟਨਰਸ਼ਿਪ ਨਹੀਂ ਕੀਤੀ। ਦੂਸਰੀ ਸਾਡੇ ਰਹੇ ਬੱਚੇ, ਮੈਂ ਔਰ ਦੀਪਕ ਤਕਰੀਬਨ 20 ਸਾਲ ਇੱਕ ਘਰ ਦੇ ਵਿੱਚ ਅਸੀਂ ਇਕੱਠੇ ਰਹੇ ਹਾਂ। ਸਾਡੇ 3 ਬੱਚੇ ਦੀਪਕ ਦੇ, 2 ਮੇਰੇ, ਇਕੱਠੇ ਹੀ ਇਹ ਵੱਡੇ ਹੋਏ ਆ। ਤਕਰੀਬਨ ਇਹ ਸੇਮ ਏਜ ਦੇ ਹੀ ਆ ਸਾਰੇ। ਵੱਡੀ ਬੇਟੀ ਸੀ ਸ਼ਵੇਤਾ, ਤਾਂ ਹਰਪ੍ਰੀਤ ਉਹ ਵੀ ਡਾਕਟਰ ਆ, ਛੋਟੀ ਪੂਜਾ ਵੀ ਇਹਨਾਂ ਦੀ ਬੇਟੀ ਡੈਮਡੀ ਆ। ਇਹ ਸਾਰੇ ਬਰੋਟ ਅਪ ਇਕੱਠੇ ਹੋਏ ਆ। ਅਸੀਂ ਫੀਲ ਪ੍ਰਾਊਡ ਇਸ ਚੀਜ਼ ਦਾ ਕਰਦੇ ਹਾਂ ਕਿ ਇਹ ਡਾਊਨ ਟੂ ਅਰਥ ਬੱਚੇ ਰਹੇ ਆ। ਇਹਨਾਂ ਨੂੰ ਇਹ ਨਹੀਂ ਪਤਾ ਕਿ ਮੇਰੇ ਪੇਰੈਂਟਸ ਬਿਜ਼ਨਸ ਕਰਦੇ ਆ ਜਾਂ ਇਹਨਾਂ ਦੇ ਕੋਈ ਪੈਸਾ ਆ। ਇਹ ਪਿਓਰ ਪੰਜਾਬੀ, 5 ਬੱਚੇ ਸਾਰੇ ਬਿਲਕੁਲ ਬੋਲਦੇ, ਸਾਡੇ ਨਾਲ ਵੀ ਠੇਠ ਪੰਜਾਬੀ ਬੋਲ ਲੈਂਦੇ। ਸਾਨੂੰ ਇਸ ਚੀਜ਼ ਦਾ ਬੜਾ ਪ੍ਰਾਊਡ ਆ। ਔਰ ਸਾਰਿਆਂ ਦੇ ਵਿੱਚ ਪੜ੍ਹੇ ਇੱਥੋਂ ਆ, ਅੱਛੀਆਂ ਯੂਨੀਵਰਸਿਟੀਆਂ ਤੋਂ ਇਹ ਗਏ ਆ, ਕੋਈ ਡਾਕਟਰ ਬਣਿਆ, ਕੋਈ ਵਕੀਲ ਬਣਿਆ, ਪਰ ਲੇਕਿਨ ਡਾਊਨ ਟੂ ਅਰਥ ਰਹੇ ਆ। ਜਿਸ ਤਰ੍ਹਾਂ ਮੈਂ ਤਾਂ ਦੀਪਕ ਹਾਂ, ਤੁਸੀਂ ਸਾਡੇ ਬੱਚਿਆਂ ਨੂੰ ਮਿਲਿਓ, ਉਹ ਵੀ ਉਸੇ ਤਰ੍ਹਾਂ ਹੈ। ਬਸ ਇਹ ਆ ਕਿ ਇਹ ਚਾਹੇ ਉੱਪਰ ਵਾਲੇ ਦਾ ਕ੍ਰਿਸ਼ਮਾ ਆ ਜਾਂ ਪਰਮਾਤਮਾ ਨੇ ਸਾਡੇ ਤੋਂ ਕੋਈ ਚੰਗਾ ਕਰਮ ਕਰਾਇਆ, ਉਹਦਾ ਸਾਨੂੰ ਇਹ ਫਲ ਮਿਲਿਆ। ਹਮੇਸ਼ਾ ਮੈਂ ਇਸ ਗੱਲ ਦੀ ਮਿਸਾਲ ਇਸ ਕਰਕੇ ਦਿੰਦਾ ਕਿ ਇਹਨਾਂ ਦੋਵਾਂ ਦੇ ਵਿੱਚ ਅੱਜ ਤੱਕ ਕੋਈ ਕਾਗਜ਼ੀ ਕਾਰਵਾਈ ਨਹੀਂ ਹੈਗੀ, ਕੋਈ ਲਿਖਤ ਦੇ ਵਿੱਚ ਕੋਈ ਵੀ ਡਾਕੂਮੈਂਟਸ ਨਹੀਂ ਹੈਗੇ। ਇਹਨਾਂ ਦੀ ਇੰਨੇ ਲੰਬੇ ਸਮੇਂ ਤੋਂ ਜਿਹੜੀ ਮੈਂ ਕਹਾਂਗਾ ਪਾਰਟਨਰਸ਼ਿਪ ਹੈਗੀ ਹੈ, ਵੈਸੇ ਜੋਹਲ ਸਾਹਿਬ ਨੇ ਕਿਹਾ ਸਾਡੀ ਪਾਰਟਨਰਸ਼ਿਪ ਨਹੀਂ ਹੈ, ਪਰ ਬਿਜ਼ਨਸ ਟਰਮ ਦੇ ਵਿੱਚ ਅਸੀਂ ਜਦ ਕਹਿੰਦੇ ਹਾਂ ਪਾਰਟਨਰਸ਼ਿਪ ਹੈਗੀ, ਉਹ ਚੱਲ ਰਹੀ ਹੈਗੀ ਹੈ। ਜੇਕਰ ਤੁਸੀਂ ਵੀ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਮੈਂ ਇਸ ਪਾਰਟਨਰ ਦੇ ਉੱਤੇ ਟਰੱਸਟ ਕਰ ਸਕਦਾ, ਤਾਂ ਉਹ ਮਿਸਾਲ ਤੁਹਾਨੂੰ ਇੱਥੋਂ ਦੀ ਮਿਲ ਸਕਦੀ ਹੈ। ਗੁਰਵੀਰ, ਵਟ ਯੂ ਹੈਵ ਟੂ ਸੇ ਫੋਰ ਸਿੰਘ ਐਂਡ ਸਿੰਘ ਲਾਅ ਫਰਮ? I just want to say congratulations to them. I've known Harpreet and Ramandeep for a long time, and I use them for my own legal matters as well, and they have experience, they're trustworthy, so you know, please come check them out and just know that you're in good hands. First of all, saryan layi eh bahut vadhiya ik vadhiya office khul reha hai, apne punjabi bolan wale donne veer Singh and Singh corporation leke aa rahe ne. Koi bhi tuhadi immigration di solution layi tuhanu koi bhi ਸਲਾਹ ਚਾਹੀਦੀ ਹੋਵੇ, ਕੋਈ ਕਾਰਪੋਰੇਸ਼ਨ ਦੇ ਲਈ, ਕੋਈ ਰੀਅਲ ਸਟੇਟ ਦੇ ਲਈ, ਹਰਪ੍ਰੀਤ ਸਿੰਘ ਅਤੇ ਦੂਜੇ ਬ੍ਰਦਰ ਨਾਲ, ਉਹਨਾਂ ਦੇ ਸਿੰਘ ਐਂਡ ਸਿੰਘ, ਉਹਨਾਂ ਕੋਲ ਆਓ, ਆਪਣਾ ਸੁਝਾਅ ਲਓ ਅਤੇ ਬਹੁਤ ਵਧੀਆ ਸੇਵਾ ਕਰਨਗੇ, ਤੁਹਾਨੂੰ ਕੋਈ ਕੰਪਲੇਂਟ ਨਹੀਂ ਆਊਂਗੀ। ਆਪਣਾ ਫੈਮਿਲੀ ਮਾਹੌਲ ਹੈ, ਆਓ ਅਤੇ ਆ ਕੇ ਸਾਨੂੰ ਚਾਂਸ ਦਿਓ, ਇਹਨਾਂ ਨੂੰ ਵੀ ਚਾਂਸ ਦਿਓ। ਸਾਡੇ ਇੱਥੇ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹਨੇ ਸਾਡੇ ਵਾਸਤੇ ਵਧੀਆ ਕੰਮ ਕਰਨਾ। ਜਿਹਦੀ ਤਾਜ਼ਾ ਮਿਸਾਲ ਹੁਣ ਇਹ ਹੈ ਵੀ ਹਰਪ੍ਰੀਤ ਸਿੰਘ ਜੀ ਅਤੇ ਰਮਨਦੀਪ ਸਿੰਘ ਜੀ ਜੋ ਸਾਡੇ ਵਕੀਲ ਸਾਹਿਬ ਹਨ, ਇਹਨਾਂ ਨੇ ਅੱਜ ਆਫਿਸ ਖੋਲ੍ਹਿਆ ਲਿਬਰਟੀ ਵਿੱਚ। ਇਹਨਾਂ ਨੇ ਇੱਕ ਆਪਣੇ ਮੁਕਾਮ 'ਤੇ ਪਹੁੰਚਣਾ, ਜਿੱਥੇ ਇਹਨਾਂ ਨੇ ਆਪਣੇ ਭਾਈਚਾਰੇ ਦੀ ਸੇਵਾ ਕਰਨੀ, ਉੱਥੇ ਸਾਡੇ ਕੌਮ ਦਾ, ਸਾਡੇ ਪੰਜਾਬੀ ਭਾਈਚਾਰੇ ਦਾ ਵੀ ਨਾਂ ਉੱਚਾ ਕਰਨਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਤੋਂ ਆਪਾਂ ਸਿੱਖਿਆ ਲਈਏ, ਇੱਦਾਂ ਹੀ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਈਏ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਸਾਡਾ ਜਿਹੜਾ ਫਿਊਚਰ ਉਹ ਵਧੀਆ ਬਿਲਡ ਕਰ ਸਕਣ, ਤਾਂ ਕਿ ਅਸੀਂ ਸਾਰਾ ਪੰਜਾਬੀ ਭਾਈਚਾਰਾ ਆਪਣੇ ਇਹਨਾਂ ਬੱਚਿਆਂ 'ਤੇ ਮਾਣ ਕਰ ਸਕੇ ਜੀ। ਜਦ ਫੈਮਿਲੀ ਤੁਹਾਡੇ ਨਾਲ ਹੋਏ ਤਾਂ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ ਕਿਸੇ ਵੀ ਬਿਜ਼ਨਸ ਨੂੰ ਬੁਲੰਦੀਆਂ ਦੇ ਪੌੜੀਆਂ ਦੇ ਵੱਲ ਤੋਰਨ ਦੇ ਲਈ। ਅਤੇ ਅੱਜ ਉਹ ਇਗਜ਼ਾਮਪਲ ਇੱਥੇ ਹਰਪ੍ਰੀਤ ਸਿੰਘ ਜੋਹਲ ਅਤੇ ਜੋਹਲ ਫੈਮਿਲੀ ਜਿਹੜੀ ਹੈ, ਇਹ ਬਿਜ਼ਨਸ ਓਰੀਐਂਟਡ ਫੈਮਿਲੀ ਤੁਹਾਨੂੰ ਦੇ ਰਹੀ ਹੈ, ਜਿਨ੍ਹਾਂ ਨੇ ਆਪਣਾ ਸਫ਼ਰ ਬਿਜ਼ਨਸ ਦੇ ਵਿੱਚ ਗਰੋਸਰੀ ਤੋਂ ਸ਼ੁਰੂ ਕੀਤਾ, ਗਰੋਸਰੀ ਸਟੋਰ ਤੋਂ ਸ਼ੁਰੂ ਕੀਤਾ, ਅੱਜ ਉਹ ਵੀ ਬੁਲੰਦੀਆਂ ਦੀਆਂ ਪੌੜੀਆਂ ਚੜ੍ਹ ਰਹੀ ਹੈ। ਅਤੇ ਉਹਨਾਂ ਦੀ ਸਪੋਰਟ ਦੇ ਨਾਲ ਜਿਹੜਾ ਹੈਗਾ ਹਰਪ੍ਰੀਤ ਸਿੰਘ ਜੋਹਲ ਜਿਹੜੇ ਨੇ, ਉਹ ਮਿਸਾਲ ਕਾਇਮ ਕਰ ਰਹੇ ਨੇ। ਜਿਹੜੇ ਵੀ ਇਸ ਟਾਈਮ ਸਾਡੀ ਯੰਗ ਜਨਰੇਸ਼ਨ ਇਸ ਪ੍ਰੋਗਰਾਮ ਨੂੰ ਵੇਖ ਰਹੀ ਹੈ ਜਾਂ ਫਿਰ ਜਿਹੜੇ ਮਾਂ ਪਿਓ ਇਸ ਪ੍ਰੋਗਰਾਮ ਨੂੰ ਵੇਖ ਰਹੇ ਨੇ, ਮਿਸਟਰ ਮਿਸਿਸ ਜੋਹਲ ਦਾ ਸੁਪਨਾ ਸੀਗਾ ਕਿ ਉਹ ਅਟਰਨੀ ਬਣ ਕੇ ਆਉਣ, ਪ੍ਰੈਕਟਿਸ ਕਰਨ, ਅਤੇ ਉਹਨਾਂ ਦੀ ਬੈਟਰ ਹਾਫ ਜਸਬੀਰ ਜਿਹੜੇ ਨੇ, ਉਹ ਇਸ ਸਪੋਰਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬਿਜ਼ਨਸ ਆਫ ਦਾ ਵੀਕ ਸੀਜ਼ਨ 2 ਦੇ ਵਿੱਚ ਇਹਨਾਂ ਨੇ ਅੱਜ ਸਾਨੂੰ ਇਹ ਗੱਲ ਦੱਸੀ ਵੀ। ਔਰ ਜਿਹੜੀ ਵੱਖ ਵੱਖ ਕਮਿਊਨਿਟੀ ਲੀਡਰਸ ਨੇ, ਉਹਨਾਂ ਨੇ ਆਪਣੀ ਸ਼ਮੂਲੀਅਤ ਕਰਕੇ ਜਸਵਿੰਦਰ ਜੋਹਲ ਹੋਰਾਂ ਨੂੰ ਦੱਸ ਦਿੱਤਾ ਕਿ ਯੈਸ, ਯੂ ਆਰ ਅ ਬਿਜ਼ਨਸ ਆਂਟਰਪ੍ਰਨੋਰ।
ਇਹਦੇ ਨਾਲ ਹੀ ਅਸੀਂ ਰਮਨਦੀਪ ਸਿੰਘ ਹੋਰਾਂ ਦੀ ਫੈਮਿਲੀ ਨਾਲ ਵੀ ਮਿਲਾਂਗੇ ਔਰ ਫਿਰ ਕਵਾਂਗੇ ਅਸੀਂ ਬਿਜ਼ਨਸ ਆਫ ਦ ਵੀਕ ਸੀਜ਼ਨ 2 ਦੇ ਵਿੱਚ ਸਿੰਘ ਐਂਡ ਸਿੰਘ ਲਾਅ ਫਰਮ ਨੇ ਕਿਵੇਂ ਕਾਮਯਾਬੀ ਹਾਸਲ ਕੀਤੀ। ਮੈਂ ਇੱਕ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜਿੱਥੇ ਅਸੀਂ ਪਹਿਲਾਂ ਇਸ ਕੰਟਰੀ ਦੇ ਵਿੱਚ ਆਏ ਹਾਂ, ਅਸੀਂ ਆਪਣੀ ਰੋਜ਼ੀ ਰੋਟੀ ਲਈ ਆਏ ਸੀ, ਆਪਣੀ ਰੋਜ਼ੀ ਰੋਟੀ ਕਮਾਈ, ਨਾਲ ਗੁਰੂ ਘਰਾਂ ਦੇ ਵਿੱਚ ਨਾਲ ਆਪਣੀ ਸੇਵਾ ਕਮਾਈ, ਉਹਦੇ ਨਾਲ ਦੀ ਨਾਲ ਜਿਹੜਾ ਵਿਸ਼ੇਸ਼ ਤੌਰ 'ਤੇ ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਉਹ ਬੱਚੇ ਅੱਜ ਜਿਹੜੇ ਆ ਉਹ ਸਾਡੀ ਕਮਿਊਨਿਟੀ ਦੇ ਬੱਚੇ ਨੇ, ਉਹ ਅੱਜ ਅਟਰਨੀ ਬਣੇ ਨੇ। ਕਿਉਂਕਿ ਬੜੇ ਮਾਣ ਦੀ ਗੱਲ ਹੁੰਦੀ ਕਿ ਜਦੋਂ ਇੱਕ ਸਕਸੈਸਫੁਲ ਬਿਜ਼ਨਸਮੈਨ ਹੁੰਦਾ ਨਾ, ਤਾਂ ਉਹਦੇ ਵਿੱਚ ਆਪਣੇ ਪਰਿਵਾਰ ਨੂੰ ਗਾਂਹ ਚਲਾਉਣ ਵਾਸਤੇ, ਆਪਣੀ ਕਮਿਊਨਿਟੀ ਨੂੰ ਸੇਵਾਵਾਂ ਦੇਣ ਵਾਸਤੇ ਸਭ ਬੱਚਿਆਂ ਨੂੰ ਪੜ੍ਹਾਉਣਾ ਜਿਹੜਾ ਬਹੁਤ ਜ਼ਰੂਰੀ ਆ। ਅਤੇ ਅੱਜ ਇਹ ਬੜੇ ਮਾਣ ਦੀ ਗੱਲ ਆ ਕਿ ਜਿੱਥੇ ਆਪਣਾ ਬਾਜ਼ਾਰ ਦੇ ਕੈਸ਼ ਐਂਡ ਕੈਰੀ ਦੇ ਜਿਹੜੇ ਮਾਲਕ ਵੀ ਨੇ ਜਸਵਿੰਦਰ ਸਿੰਘ ਜੌਹਲ, ਅਤੇ ਜਿਨ੍ਹਾਂ ਦੇ ਨਾਲ ਉਹਨਾਂ ਦੇ ਭਰਾ ਹੀ ਬੜੇ ਨੇ ਭਾਰਦਵਾਜ, ਇਹਨਾਂ ਦੇ ਬੱਚੇ ਜਿਹੜੇ ਆ ਨਾਲ, ਇਹਨਾਂ ਦੇ ਦੋ ਬੱਚੇ ਜਿਹੜੇ ਨੇ, ਉਹ ਇੱਕ ਬੱਚਾ ਤਾਂ ਹੈਗਾ ਰਮਨਦੀਪ ਸਿੰਘ, ਦੂਸਰਾ ਹੈਗਾ ਹਰਪ੍ਰੀਤ ਸਿੰਘ। ਇਹਨਾਂ ਬੱਚਿਆਂ ਦਾ ਐਕਸਪੀਰੀਅੰਸ ਵੀ ਆ, ਇਹਨਾਂ ਨੇ ਨਵੀਂ ਨਹੀਂ ਲਾਅ ਫਰਮ ਖੋਲ੍ਹੀ, ਇਹ ਪਹਿਲਾਂ ਤੋਂ ਲਾਅ ਕਰਕੇ ਇਹਨਾਂ ਨੇ ਆਪਣੇ ਜੋਬਾਂ ਦੇ ਨਾਲ ਕੀਤਾ ਵਾ। ਉਹ ਬੱਚੇ ਨੇ ਜਿਹੜਾ ਕ੍ਰਿਮੀਨਲ ਹਰ ਜਿਹੜਾ ਰਮਨਦੀਪ ਸਿੰਘ ਵਾ, ਉਹਨੇ ਕ੍ਰਿਮੀਨਲ ਲੋਅਰ ਦੇ ਵਿੱਚ ਵੀ ਆਪਣੇ ਨਾਲ ਪ੍ਰੈਕਟਿਸ ਕੀਤੀ ਆ। ਦੂਜਾ ਜਿਹੜਾ ਹਰਪ੍ਰੀਤ ਸਿੰਘ ਵਾ, ਉਹ ਇੱਕ ਫੈਡਰਲ ਅਟਰਨੀ ਵੀ ਆ, ਕਿਉਂਕਿ ਹਰ ਇੱਕ ਸਟੇਟ ਦੇ ਵਿੱਚ ਜਦੋਂ ਤੁਹਾਨੂੰ ਜਾਣਾ ਪੈਂਦਾ, ਤੁਸੀਂ ਨਿਊਯਾਰਕ ਸਟੇਟ ਦੀ ਅਟਰਨੀ ਹੋ ਸਕਦੀ ਆ, ਪਰ ਫੈਡਰਲ ਦੇ ਕੇਸ ਜਿਹੜਾ ਕੋਈ ਕੋਈ ਲੈ ਸਕਦਾ। ਸਾਡੀ ਸਿੱਖ ਕਮਿਊਨਿਟੀ ਵੱਲੋਂ ਮੈਂ ਸਮਝਦਾ ਕਿ ਸਾਡੇ ਜਿੰਨੇ ਵੀ ਇੱਥੇ ਮੇਰੇ ਵੀਰ ਭੈਣ ਜਿਹੜੇ ਰਿਚਮੰਡ ਹੈਲਥ 'ਚ ਵੀ ਰਹਿੰਦੇ ਨੇ, ਉਹਨਾਂ ਵਾਸਤੇ ਬੜੀ ਮਾਣ ਦੀ ਗੱਲ ਆ ਕਿ ਇੱਕ ਤੁਹਾਨੂੰ ਜਿਹੜੇ ਪੰਜਾਬੀ ਲੈਂਗੁਏਜ ਦੀ, ਉਹ ਕਿਸੇ ਨੂੰ ਲੈਂਗੁਏਜ ਬੈਰੀਅਰ ਆ, ਸਾਡਿਆਂ ਨੂੰ ਇਹ ਫੈਮਿਲੀ ਦੀ ਕਲਚਰ ਵੈਲਯੂ ਸਮਝਦੇ ਨੇ, ਉਹਦੇ ਨਾਲ ਨਾਲ ਸਾਡੀ ਕਮਿਊਨਿਟੀ ਨੂੰ ਸਮਝਦੇ ਨੇ। ਅਤੇ ਇਸ ਕਰਕੇ ਜਿਹੜੇ ਸਾਡੇ ਕਲਾਇੰਟ ਨੇ, ਜਿਹੜੇ ਸਾਡੇ ਭੈਣ ਭਰਾ ਨੇ ਜਿਨ੍ਹਾਂ ਨੇ ਇਹਨਾਂ ਨੂੰ ਅਟਰਨੀ ਹਾਇਰ ਕਰਨਾ, ਉਹਨਾਂ ਵਾਸਤੇ ਇੱਕ ਬਹੁਤ ਵਧੀਆ ਤਰੀਕਾ ਹੋ ਜਾਂਦਾ ਕਿ ਤੁਸੀਂ ਆਪਣੀ ਲੈਂਗੁਏਜ ਦੇ ਵਿੱਚ ਚੰਗੀ ਤਰ੍ਹਾਂ ਉਹਨਾਂ ਨੂੰ ਸਮਝਾ ਸਕਦੇ ਜੇ। ਦੂਜਾ ਉਹਨਾਂ ਦੀ ਬੈਕਗਰਾਊਂਡ ਜਿਹੜੀ ਆ ਉਹ ਇੰਡੀਆ ਦੀ ਆ। ਮੈਂ ਚੇਚੇ ਤੌਰ 'ਤੇ ਸਿੰਘ ਐਂਡ ਸਿੰਘ ਫਾਰਮ ਨੂੰ ਅੱਜ ਇਹ ਵਧਾਈ ਦਿੰਦਾ ਕਿ ਸਾਡੀ ਇਹ ਕਮਿਊਨਿਟੀ ਦੇ ਜਿੰਨੇ ਵੀ ਨੇ, ਇਹ ਵੱਧ ਤੋਂ ਵੱਧ ਉਹ ਸੇਵਾ ਕਰਨਗੇ। ਇਸੇ ਤਰ੍ਹਾਂ ਹੀ ਇਹ ਪਹਿਲਾਂ ਵਕੀਲ ਬਣਦੇ ਨੇ, ਫਿਰ ਇਹ ਲਾਅ ਮੇਕਰ ਬਣਦੇ ਨੇ, ਜਦੋਂ ਇਹ ਵਕੀਲ ਬਣਨਗੇ ਫਿਰ ਬਾਅਦ 'ਚ ਲਾਅ ਮੇਕਰ ਬਣਨਗੇ। ਬੜੀ ਮਾਣ ਵਾਲੀ ਗੱਲ ਆ ਕਿ ਵੱਧ ਤੋਂ ਵੱਧ ਜਿਹੜੇ ਸਾਡੇ ਬੱਚੇ ਇਸ ਚੀਜ਼ ਦੇ ਵਿੱਚ ਆਉਂਦੇ ਨੇ। ਸਾਬਕਾ ਪ੍ਰਧਾਨ ਸਿੱਖ ਕਲਚਰ ਸੁਸਾਇਟੀ ਕੁਲਦੀਪ ਸਿੰਘ ਢਿੱਲੋਂ ਵੀ ਇੱਥੇ ਪਹੁੰਚ ਚੁੱਕੇ ਨੇ। ਸੁਭਾਨਪੁਰ ਸਾਹਿਬ ਸਹਿਮਤੀ ਰੱਖਦੇ ਹੋ ਜੋ ਕਿ ਕੰਗ ਸਾਹਿਬ ਨੇ ਕਿਹਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਪੂਰੀ ਸਹਿਮਤੀ ਰੱਖਦਾ, ਇਹ ਬਹੁਤ ਮਾਣ ਵਾਲੀ ਗੱਲ ਹੈ। ਜੋ ਲਾਅ ਫਰਮ ਹੈ ਸਿੰਘ ਐਂਡ ਸਿੰਘ ਲਾਅ ਫਰਮ, ਇਹ ਆਪਣੀ ਕਮਿਊਨਿਟੀ ਵਾਸਤੇ ਬਹੁਤ ਫਾਇਦੇ ਵਾਲੀ ਗੱਲ ਹੈ, ਕਿਉਂਕਿ ਇੱਕ ਤਾਂ ਸਾਡੀ ਲੈਂਗੁਏਜ ਸੇਮ ਹੈ, ਦੂਸਰਾ ਸਾਡੇ ਬੱਚੇ ਜੋ ਹਨ ਇੱਥੇ ਪੜ੍ਹ ਲਿਖ ਕੇ ਵਕੀਲ ਬਣੇ ਹਨ, ਉਹ ਇੱਥੋਂ ਦੇ ਲਾਅ ਦੇ ਸਿਸਟਮ ਨੂੰ ਤੁਹਾਨੂੰ ਵਧੀਆ ਤਰੀਕੇ ਨਾਲ ਕਿੱਦਾਂ ਤੁਹਾਡੀ ਹੈਲਪ ਕਰ ਸਕਦੇ ਹਨ, ਉਹ ਤੁਹਾਨੂੰ ਵਧੀਆ ਗਾਈਡ ਕਰ ਸਕਦੇ ਹਨ। ਕਿ ਹਰ ਬੰਦਾ ਮਹਿਸੂਸ ਕਰਦਾ ਹੈ ਕਿ ਮੈਂ ਉਸ ਕੋਲ ਜਾਵਾਂ ਜਿੱਥੇ ਜੋ ਪਾਤਸ਼ਾਹ ਦੇ ਵਿੱਚ ਮੈਨੂੰ ਚੰਗੀ ਤਰ੍ਹਾਂ ਐਕਸਪਲੇਨ ਕਰ ਸਕੇ। ਅਤੇ ਦੂਸਰਾ ਇਹਨਾਂ ਦੇ ਪਰਿਵਾਰ ਵੀ, ਜਿੱਦਾਂ ਜਸਵਿੰਦਰ ਜੌਹਲ ਨੇ, ਦੀਪ ਭਰਵਾਜ, ਇਹ ਉਹਨਾਂ ਦੇ ਬੱਚੇ ਨੇ, ਅਤੇ ਉਹਨਾਂ ਨੇ ਆਪਣਾ ਬਾਜ਼ਾਰ ਰਾਹੀਂ ਬੜੀ ਕਮਿਊਨਿਟੀ ਦੀ ਸੇਵਾ ਕੀਤੀ। ਕਿਸੇ ਵੀ ਕੋਈ ਕੰਮ ਹੋਵੇ ਅੱਗੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਸਾਰੇ ਪਾਸੇ, ਅਤੇ ਇਹਨਾਂ ਦੀ ਪਰਵਰਿਸ਼ ਵੀ ਚੰਗੇ ਪਰਿਵਾਰਾਂ 'ਤੇ ਹੋਈ ਹੈ, ਅਤੇ ਸਾਨੂੰ ਇਹਨਾਂ 'ਤੇ ਬਹੁਤ ਉਮੀਦਾਂ ਹਨ। ਇਹ ਸਾਡੀ ਕਮਿਊਨਿਟੀ ਦੀ ਵੱਧ ਤੋਂ ਵੱਧ ਸੇਵਾ ਵੀ ਕਰਨਗੇ, ਅਤੇ ਦੂਸਰੀਆਂ ਕਮਿਊਨਿਟੀਆਂ ਨੂੰ ਵੀ ਪਤਾ ਲੱਗੇਗਾ ਕਿ ਇਹ ਲੋਕ ਜੋ ਪੰਜਾਬੀ ਹਨ, ਜਿੱਥੇ ਸਖਤ ਮਿਹਨਤ ਕਰਦੇ ਹਨ, ਉਸ ਦੇ ਨਾਲ ਵਿਦਿਆ ਦੇ ਖੇਤਰ ਵਿੱਚ ਵੀ ਤਰੱਕੀਆਂ ਕਰਕੇ ਇਹਨਾਂ ਨੇ ਆਪਣੀਆਂ ਲਾਅ ਫਰਮਾਂ ਬਣਾਈਆਂ ਹਨ। ਸਾਡੇ ਜੋ ਪੰਜਾਬ ਹੈ, ਪੰਜਾਬ ਮਿੰਨੀ ਪੰਜਾਬ ਜਿਹਨੂੰ ਕਿਹਾ ਜਾਂਦਾ, ਰਿਚਮੰਡ ਹਿੱਲ, ਇਸ ਵਿੱਚ ਸਿੰਘ ਐਂਡ ਸਿੰਘ ਲਾਅ ਫਰਮ ਬਣਨਾ ਇੱਕ ਬਹੁਤ ਵੱਡੀ ਪੰਜਾਬੀਆਂ 'ਚ ਮਾਣ ਵਾਲੀ ਗੱਲ ਹੈ। ਸੋ ਮੈਂ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹਾਂ, ਖਾਸ ਕਰਕੇ ਮੈਂ ਜਸ ਪੰਜਾਬੀ ਤੁਹਾਡਾ ਵੀ ਬੜਾ ਧੰਨਵਾਦੀ ਹਾਂ ਕਿ ਤੁਸੀਂ ਹਰ ਕਵਰਿੰਗ ਬਹੁਤ ਵਧੀਆ ਤਰੀਕੇ ਕਰਦੇ ਹੋ, ਹਰ ਕੀ ਸਾਫ਼ ਕਰਕੇ, ਖਾਸ ਕਰਕੇ ਤੁਸੀਂ। ਅਤੇ ਮੈਂ ਕਾਕਾ ਹਰਬੀਰ ਸਿੰਘ, ਕਾਕਾ ਰਮਨਦੀਪ ਸਿੰਘ ਜੋ ਲਾਅ ਫਰਮ 'ਤੇ ਖੋਲ੍ਹਣ 'ਤੇ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਿੱਲੋਂ ਜੀ ਸਹਿਮਤੀ ਰੱਖਦੇ ਹੋ? ਬਿਲਕੁਲ ਜੀ, ਇਹ ਜੋ ਇਹਨਾਂ ਨੇ ਆਫਿਸ ਖੋਲ੍ਹਿਆ ਵਾ, ਅਸੀਂ ਜਿਸ ਤਰ੍ਹਾਂ ਰਘਵੀਰ ਸਿੰਘ ਨੇ ਦੱਸਿਆ ਕਿ ਅਸੀਂ ਲੋਕ ਇੱਥੇ ਸਖਤ ਮਿਹਨਤਾਂ ਕਰਕੇ ਬਿਜ਼ਨਸਮੈਨ ਤਾਂ ਬਣ ਗਏ, ਪਰ ਉਸ ਦੇ ਨਾਲ ਨਾਲ ਜਿਹੜੀ ਜ਼ਰੂਰਤਾਂ ਨੇ ਐਜੂਕੇਸ਼ਨ ਦੀਆਂ, ਜਿਸ ਤਰ੍ਹਾਂ ਸਾਡੇ ਬੱਚੇ ਡਾਕਟਰ ਵੀ ਨੇ, ਇੰਜੀਨੀਅਰ ਵੀ ਨੇ ਔਰ ਵਕੀਲ ਨੇ, ਇਹਨਾਂ ਚੀਜ਼ਾਂ ਦੀ ਅਸੀਂ ਤੁਹਾਨੂੰ ਆਪਣੇ ਅੰਦਰ ਦੀ ਫੀਲਿੰਗ ਦੱਸ ਸਕਦੇ ਹਾਂ ਕਿ ਜਦੋਂ ਅਸੀਂ ਆਏ ਸੀ ਸਾਨੂੰ ਕਿੰਨੀ ਪ੍ਰੋਬਲਮ ਸੀ। ਜਦੋਂ ਹੁਣ ਸਾਡੇ ਬੱਚੇ ਇੰਗਲਿਸ਼ ਦੇ ਨਾਲ ਨਾਲ ਪੰਜਾਬੀ 'ਚ, ਜਿਨ੍ਹਾਂ ਨੂੰ ਸਾਡੀ ਕਮਿਊਨਿਟੀ ਨੂੰ ਪੰਜਾਬੀ ਨਹੀਂ ਸੀ, ਇੰਗਲਿਸ਼ ਨਹੀਂ ਸੀ ਆਉਂਦੀ, ਉਹ ਬੇਝਿਜਕ ਹੋ ਕੇ ਇਹਨਾਂ ਕੋਲ ਆਉਣਗੇ। ਅਤੇ ਸਿੰਘ ਐਂਡ ਸਿੰਘ ਲਾਅ ਫਰਮ ਨੂੰ ਸਪੋਰਟ ਕਰਨ ਦੇ ਲਈ ਬਕਾਇਦਾ ਉਹਨਾਂ ਦੇ ਬ੍ਰਦਰ, ਉਹਨਾਂ ਦੇ ਜਿਹੜੇ ਫੈਮਿਲੀ ਫਰੈਂਡਸ ਨੇ, ਉਹ ਵੀ ਇੱਥੇ ਪਹੁੰਚੇ ਨੇ। ਬਕਾਇਦਾ ਤੌਰ 'ਤੇ ਮਾਮਾ ਜੀ ਇੱਥੇ ਪਹੁੰਚੇ ਨੇ, ਹਰਪ੍ਰੀਤ ਸਿੰਘ ਹੋਰਾਂ ਦੇ, ਔਰ ਰਾਣਾਵੀਰ ਇੱਥੇ ਮੌਜੂਦ ਨੇ, ਸਾਡੇ ਨਾਲ ਭਾਅ ਜੀ ਵੀ ਮੌਜੂਦ ਨੇ ਇੱਥੇ। ਅਤੇ ਰਾਣਾਵੀਰ, ਕੀ ਕਹਿਣਾ ਚਾਹੋਂਗੇ ਸਿੰਘ ਐਂਡ ਸਿੰਘ ਲਾਅ ਫਰਮ ਬਾਰੇ? ਅਕਸਰ ਤੁਹਾਨੂੰ ਸਾਰੇ ਵੇਖਦੇ ਨੇ ਹਿਕਸਵਿਲ ਸਟੋਰ ਦੇ ਵਿੱਚ, ਆਪਣਾ ਬਾਜ਼ਾਰ ਦੇ ਵਿੱਚ ਤੁਸੀਂ ਬਕਾਇਦਾ
दिन दुगनी तो दिन रात चौगनी तरक्की करन असी हमेशा ही साड़ी वेल विशेस इन्हां दे नाल रहेगी। सिंह एंड सिंह लॉ जिहड़ा अज इत्थे शुरू हो रहा अज इहदे ऑफिस का उद्घाटन किया जा रहा उहदे विच बहुत वधिया गल आ क्योंकि साड़ी जिहड़ी पंजाबी कम्यूनिटी आ साड़ी पंजाबी कम्यूनिटी नूं अक्सर इह जिहड़ी लोड़ आ अज बहुत ज़्यादा आ और सानूं लोड़ सी कि अपनी बोली दे विच साड़ी अपनी भाषा दे विच जिहड़ी जिहनूं असीं मां बोली कहिंदे आ उहदे विच साडे नाल कोई गल कर सके और बहुत वधिया उपराला जिहड़ा आ सिंह एंड सिंह लॉ दा अज किया गया। गुरु साहब के चरणा च अरदास है कि दिन दुगनी रात चौगुनी तरक्की करन और समाज की सेवा सरबत के भले की भावना के नाल ते मानवता की सेवा जिहड़ी ये चढ़दी कला के नाल ये जिहड़े गुरु प्यारे आ ये करदे रहन मेरी मालक के चरणा च अरदास है। बहुत बहुत धन्यवाद। सो बिजनेस ऑफ द वीक सीजन 2 दे विच जिथे तुसीं हरप्रीत सिंह जौहल और फैमिली के नाल रूबरू होए उत्थे रमनदीप सिंह अते उन्हां दी फैमिली उन्हां दी बैटर हाफ ते उन्हां दी मदर जो कि फैमिली सपोर्ट दसदे हुए जिवें मैं अक्सर कहना कि कोई भी बिजनेस जिहड़ा हैगा वह बिना फैमिली दे अद्धा रह जांदा अधूरा रह जांदा। इस गल नूं अज ग्राउंड लैवल दे उत्ते जिथे वख वख कम्यूनिटी लीडर्स ने पूरा किया ते उत्थे ही रमनदीप सिंह अते हरप्रीत सिंह ने जिहड़ी है जोड़ी बनाई है अपनी सिंह एंड सिंह लॉ फर्म जो कि रिचमंड हिल लिबर्टी एवेन्यू दे विच तुहाडी खिदमत दे विच हाजिर है तुहाडी सर्विसेज लई हाजिर है। इफ यू लुकिंग फॉर एनी काइंड ऑफ फ्री पर्सनल कंसल्टेशन व्हेन इट कम्स टू योर लीगल सर्विसेज वी आर फ्लैशिंग नंबर ऑन योर टीवी स्क्रीन के उत्ते जिहड़ा नंबर चल रहा उत्थे कॉल करके तुसीं रमनदीप सिंह अते हरप्रीत सिंह जी दे नाल रूबरू हो सकते हो। विद मी हरकीरत सिंह आलूवालिया नैक्सट वीक आवांगे बिजनेस ऑफ द वीक लैके। जेकर तुसी चाहते हो मैं भी थोड़े कोल आवां और थोड़े नाल करां थोड़ा बिजनेस शोकेस तां तुसी मैनू कॉल कर सकते हो 6466397320। टिल दैन जींदे रहो वसदे रहो अपने आप नूं खुश रखो अपने मां प्यो नूं खुश रखो हाँ अपनी वाइफ नूं जरूर खुश रखो यार। धन्यवाद। सत श्री अकाल।